राशन कार्ड होंगे जिस लोगों कणक होर आटा दाल जो भी चीज़ा मिलदियाँ है वो चलता आ रहा सी। अकाली दल वे उन्होंने नीला कार्ड कह देंदे सी, साड़ी गवर्नमेंट जदों आई असी उन्होंने स्मार्ट कार्ड कहता। तो तकरीबन वो सेंटर सरकार आ जिहड़ी वो 1,17,00,000 जां इदों कुछ वध कार्ड सी जिहड़े दिंदे, पर असी देखिया भी होर बहुत लोग ने जरूरतमंद जिन्हां नूं ये राशन पहुँचना चाहिए। तो थल्लों साढ़े लोगों ने लिस्टां बना के दित्तियां, तकरीबन जिहड़ा है वो असी 56,00,000 जिहड़े कार्ड ने जिहड़े वो असी आपदे कार्ड जिहड़े आ वो तैयार करके फाइनेंस मिनिस्टर ने कैप्टन अमरिंदर सिंह उदों मुख्यमंत्री सी ते वो कार्ड तकरीबन 1 हल्के कितने 5,000 कितने 7,000 कितने 4,000 कितने 5,000 तो बहुत नवे कार्ड असी बना के दिते। पर बदकिस्मती की हुई, अज सारे चेयरमैन ने यह गल साडी रखी भी हर बंदा हर पिंड तो दुहाई पा रहा जिहदे घरे ना मोटरसाइकल ना उहदे कूलर आ ना पखा है, उन्हां दे कार्ड आ जिहड़े तकरीबन जिहड़ा फिगर आ वह 50,000 तो उत्ते दी फिगर आ जिहड़ी साडे कल्ले लुधियाणे जिले च मेरी कॉन्स्टिट्यूएंसी पार्लीमेंट ते डॉक्टर अमर सिंह दी हल्के च, क्योंकि लुधियाणा जिला पैंदा है, 50,000 तो उत्ते कार्ड आ जिहड़े वह कट्टे गए ने। असी कहने आं कट्टण दी बजाए तुसीं भाई जे कोई रह गया उहदे होर कार्ड बनाओ, तुसीं कट्टण दी बजाए जिहड़ा होर कार्ड ने वह बनाओ, किसी का कोई फायदा किसी तो ये कौन डिसाइड करूगा? ये डिसाइड करके देखना भी ये सानू वोट पाई जां सानू वोट नहीं पाई, जां साढ़े ये आम आदमी का जिहड़ा वलंटीयर उहदे घरे ये गया जां नहीं गया, वो तो हाथ जोड़न गया जां नहीं गया। असी बहुत बड़ा पहला शहर का प्रोग्राम बनाया होया है, वो आने वाले दिनों तुहानू डेट देवांगे। ये बहुत भारी विरोध आ जिहड़ा वो आम लोगों कट्ठे करके असी आने वाले दिनों कर रहे हैं। उदों बाद जिहड़े सारे चेयरमैन समान साढ़े सरपंच साहबान डॉक्टर साहब ते मैनू दोनों ने आ मीटिंग आने तो पहला ये गल खास तौर पर जोर दे के कहा भी जिहड़ा पैसा तुसी 14वें वित्त कमीशन सेंटर तो लैके आए हो ते 15वें वित्त कमीशन सारे इस मीटिंग दे विच सारे चेयरमैन ते असी खास तौर पर मता पाया भई जिहड़ा भाई तुसी 14वें वित्त कमीशन दे पैसे खर्च होए आ उहदे यूसी ना थल्ले कोई इन्हां दा जेई आ ना कोई होर महकमे दा थलड़ा, कोई ना इन्हां दे कोई एक्सीएन आ ना कोई एसडीओ आ जिहड़ा कि वह यूसी बनावे ते जिहड़े बैंक च 15वें वित्त कमीशन दे असी पैसे लियांदे पए आ जिहदी करोड़ां रुपईआ रकम आ वह पैसे खर्च नहीं हो रहे, जां तां जाण बुझ के यूसी नहीं बना रहे भई ये सारे कांग्रेस पार्टी के सरपंच ने यह पैसे असी खर्चन ना देिए, यही मकसद होया ना। वो पैसे जिहड़े 15वें वित्त कमीशन के हर दे खाते च पए आ, जां ये चाहते ने भई भाई इस तरीके ना पंजाब नूं जिहड़ा होए तरक्की तो बगैर रखिए, कहण नूं यह कही जाइए भी जी देखो पैसा नहीं साढ़े नाल, साढ़े नाल तां जी वितकरा हो गया, मतरेई मां वाला सलूक हो गया, पर हर सरपंच दे हर पिंड दे खाते च 15वां वित्त कमीशन दे पैसे पए ने। ते जे आने वाले दिनों उन्हां नूं यूसी ना दिते इन्हां ने तो उहदे उत्ते भी असी बहुत दोनों मैंबर पार्लीमेंट ते सारे अपने लोगों नाल सलाह करके बहुत बड़ा एजीटेशन आ जिहड़ा वह भी असी करांगे। तीजी गल सब तो वड्डी उठ के आई आ, डॉक्टर साहब गल करके दसणगे बाद, जिहड़ियां भी आम आदमी महला क्लीनिक इन्हां ने नौ दिते ने वह बने आ पता नहीं नहीं बने, पर जिहड़े भी ये चेयरमैन समान ने तुसी आप पुछ लिओ जिन्ने भी इन्हां दे थल्ले पिंड पैंदे आ, हर सरपंच आके हर पिंड दा बंदा कहिंदा जिथे कोई डॉक्टर MBBS डॉक्टर स्पैशलिस्ट डॉक्टर सी हर जगह उठल पुथल कीती पई आ, जिथे लाइना लगियां हुंदियां सी लोकां दियां जिला परिषद दियां 15-16 डिस्पेंसरियां सी हॉस्पिटल वह बंद करते, तो उस गल नूं कहिंदे आ भी नहीं जी असी तां तकरीबन 51 पता नहीं किन्ने जिहड़ा इन्हां ने दिता उरे नंबर भी असी तां कुल डॉक्टर कढे आ जी, बाकी पता ही नहीं की कीता। नवां सिस्टम आ जिहड़ा
ਉਹ ਲੈ ਕੇ ਆਏ, ਸਰਕਾਰਾਂ ਲੈ ਕੇ ਆਉਂਦੀਆਂ ਹੁੰਦੀਆਂ ਜੀ ਸਦਕੇ ਲੈ ਕੇ ਆਉਣ ਉਹ, ਪਰ ਭਾਈ ਉਹਨੂੰ ਵੀ ਬਣਾ ਕੇ ਅਤੇ ਇਹਨਾਂ ਨੂੰ ਕਿਉਂ ਹਿਲਾ ਰਹੇ ਹੋ? ਉਹ ਲੋਕਾਂ ਨੂੰ ਕਿਉਂ ਉੱਥੇ ਖੱਜਲ ਖੁਆਰੀ ਆ ਜਿਹੜੀ ਕਿਤੇ 5-10 ਕਿਲੋਮੀਟਰ ਤੁਸੀਂ ਇੱਕ ਦੋ ਬਣਾਏ ਆ ਮਹੱਲਾ ਕਲੀਨਿਕ ਕਿਸੇ ਵਿਧਾਨ ਸਭਾ 'ਚ ਪਤਾ ਨਹੀਂ ਬਣਾਏ, ਜਿਹੜੀਆਂ ਡਿਸਪੈਂਸਰੀਆਂ ਅਤੇ ਹੋਸਪਿਟਲ ਬਣੇ ਪਏ ਸੀ ਉਹਨਾਂ ਨੂੰ ਕੌਣ ਪੁੱਛੂ? ਉਹਦੀ ਗੱਲ ਅਸੀਂ ਇਸ ਮੀਟਿੰਗ 'ਚ ਕੀਤੀ ਆ। ਉਦੋਂ ਬਾਅਦ ਸਭ ਨੇ ਇਹ ਗੱਲ ਕਹੀ ਮਨਰੇਗਾ ਦੇ ਕੰਮ, ਜਿਹੜਾ ਕਿ ਸਭ ਤੋਂ ਵੱਡਾ ਜ਼ਿਲ੍ਹਾ ਹੈ, ਇੱਥੇ ਸੈਂਕੜੇ ਕਰੋੜਾਂ ਅਮਰੀਕਾ ਦੇ ਕੰਮ ਹੁੰਦੇ ਸੀ ਸਾਡੀ ਸਰਕਾਰ ਵੇਲੇ, ਅੱਜ ਉਹ ਕੋਈ ਕੰਮ ਕਿਤੇ ਨਹੀਂ ਹੋ ਰਿਹਾ। ਕੋਈ ਕਿਤੇ ਹਰੇਕ ਪਿੰਡ 'ਚ ਹਰੇਕ ਨੇ ਕਿਹਾ ਉਰੇ ਬੈਠੇ ਨੇ ਵੀ ਕਿਤੇ ਵੀ ਸਾਡੇ ਛੱਪੜ ਦਾ ਟੋਭੇ ਦਾ ਕੋਈ ਕੰਮ ਨਹੀਂ ਹੋ ਰਿਹਾ। ਬੜੀਆਂ ਬੜੀਆਂ ਗੱਲਾਂ ਕੀਤੀਆਂ ਹੋਈਆਂ ਇੱਥੇ ਜੀ, ਅਸੀਂ ਤਾਂ ਸਾਰੇ ਪਿੰਡਾਂ 'ਚ ਪਤਾ ਨਹੀਂ ਕਿਹੜੀ ਡਾਕਟਰ ਸਾਹਿਬ ਦੱਸਣਗੇ ਮੱਛੀ ਛੱਡਤੀ, ਫਿਸ਼ ਛੱਡਤੀ, ਜਿਹਦੇ ਨਾਲ ਸਾਰਾ ਕਿਤੇ ਮਲੇਰੀਆ ਨਹੀਂ ਫੈਲੂ, ਕੋਈ ਹੋਰ ਨਹੀਂ ਹੋਊ। ਇਹ ਸਾਰੇ ਚੇਅਰਮੈਨਾਂ ਤੋਂ ਪੁੱਛਿਆ, ਇਹਨਾਂ ਨੇ ਸਰਪੰਚਾਂ ਨੂੰ ਪੁੱਛਿਆ ਵੀ ਕਿਹੜੇ ਪਿੰਡ 'ਚ ਮੱਛੀ ਛੱਡੀ ਆ ਜੀ, ਉਹ ਕੋਈ ਡਾਟਾ ਸਾਹਮਣੇ ਨਹੀਂ ਆ, ਕਿਸੇ ਨੂੰ ਪਤਾ ਨਹੀਂ ਲੱਗਿਆ। ਇੱਥੇ ਬੈਠੇ ਜਿਹੜੀਆਂ ਇਹ ਸਰਕਾਰ ਗੱਲਾਂ ਕਰੀ ਜਾਂਦੀ ਆ, ਹਰ ਗੱਲ ਨੂੰ ਬਣਾਈ ਜਾਂਦੀ ਆ, ਨਾ ਕੋਈ ਸਕੂਲ ਦੇ ਵਿੱਚ ਕੋਈ ਕਿਤੇ ਮੈਨੂੰ ਦਿਖਾ ਦਿਓ ਕਿਸੇ ਸਕੂਲ ਦੇ ਵਿੱਚ ਇੱਕ ਕੋਈ ਕਮਰਾ ਬਣਦਾ ਹੋਵੇ, ਕਿਤੇ ਕੋਈ ਲੈਬ ਬਣਦੀ ਹੋਵੇ, ਕਿਤੇ ਕੋਈ ਹੋਰ ਲਾਇਬ੍ਰੇਰੀ ਬਣਦੀ ਹੋਵੇ, ਕਿਤੇ ਕੋਈ ਕੁਛ ਨਹੀਂ, ਸਭ ਕੰਮ ਠੱਪ ਪਿਆ ਹੈ। ਅਤੇ ਇਹ ਆਮ ਲੋਕਾਂ ਨਾਲ ਜੁੜੀਆਂ ਗੱਲਾਂ ਨੇ, ਜਿਹੜੀਆਂ ਕਿ ਜੇ ਪਾਣੀ ਦੀਆਂ ਟੈਂਕੀਆਂ ਦੀ ਗੱਲ ਕਰੋ ਉਹ ਬੰਦ ਪਈਆਂ ਹੈ, ਬਹੁਤ ਟੈਂਕੀਆਂ ਦੇ ਜਿਹੜੇ ਉਹ ਬਿੱਲ ਨਹੀਂ ਦਿੱਤੇ ਜਾ ਰਹੇ। ਦੂਜੀ ਗੱਲ ਹੋਈ ਆ ਇੱਥੇ ਪਾਣੀ ਦੀ ਗੱਲ ਹੋਈ, ਸਭ ਤੋਂ ਜ਼ਰੂਰੀ, ਆਪਾਂ ਰੋਜ਼ ਕਹਿੰਦੇ ਹਾਂ ਵੀ ਪਾਣੀ ਭਾਈ ਸਾਡਾ ਥੱਲੇ ਜਾ ਰਿਹਾ, ਪਾਣੀ ਸਾਡਾ ਖਤਮ ਹੋ ਰਿਹਾ, ਪਰ ਕਿਸੇ ਪਿੰਡ ਕੋਈ ਪਿੰਡ 'ਚ ਕਹਿੰਦੇ ਐਸਾ ਪਿੰਡ ਨਹੀਂ ਜਿੱਥੇ ਕੋਈ ਟੂਟੀ ਲੱਗੀ ਹੋਵੇ। ਉਹ ਕਿਹਦਾ ਕੰਮ ਆ ਦੇਖਣਾ, ਚੈੱਕ ਕਰਨਾ? ਕਿਸੇ ਪਿੰਡ 'ਚ ਕਿਸੇ ਘਰ ਦੀਆਂ ਜਿਹੜੀਆਂ ਸਰਕਾਰੀ ਟੂਟੀਆਂ ਹੈ ਉਹ ਟੂਟੀਆਂ ਜਾਂ ਟੁੱਟ ਚੁੱਕੀਆਂ ਹੈ ਜਾਂ ਚੋਰੀ ਹੋ ਚੁੱਕੀਆਂ ਹੈ, ਉਹਨੂੰ ਕੋਈ ਚੈੱਕ ਨਹੀਂ। ਜਦੋਂ ਪਾਣੀ ਆਉਂਦਾ ਸਾਰੀਆਂ ਜਿਹੜੀਆਂ ਪਿੰਡਾਂ ਦੀਆਂ ਟੂਟੀਆਂ ਉਹ ਚੱਲਦੀਆਂ ਅਤੇ ਮੁੜ ਕੇ ਛੱਪੜ ਭਰਦੇ ਆ, ਅਤੇ ਬੁਰਾ ਹਾਲ ਹੋਇਆ ਜਿਹੜਾ ਪਾਣੀ ਦੇ ਨਾਲ, ਜੋ ਜੋ ਕੁਛ ਸੜਕਾਂ ਟੁੱਟਦੀਆਂ ਬੁਰਾ ਹਾਲ ਆ, ਉਹਦੇ ਬਾਰੇ ਬਹੁਤ ਮੁੱਦਾ ਉਰੇ ਉਠਾਏ ਗਏ ਆ। ਹੋਰ ਇਹੋ ਜਿਹੇ ਬਹੁਤ ਜਿਹੜੀਆਂ ਵੱਡੀਆਂ ਡਿਸਕਸ਼ਨਸ ਨੇ ਜਿਹੜੀਆਂ ਉਹ ਇੱਥੇ ਹੋਈਆਂ, ਹੋਰ ਡਾਕਟਰ ਸਾਹਿਬ ਵੀ ਇਸ 'ਤੇ ਡਿਟੇਲ ਨਾਲ ਜਿਹੜੀਆਂ ਗੱਲਾਂ ਕਰਨਗੇ, ਅਤੇ ਬਾਕੀ ਜਿਹੜੇ ਤੁਹਾਡੇ ਉਦੋਂ ਬਾਅਦ ਸਵਾਲ ਹੋਣਗੇ ਉਹ ਮੈਂ ਤੁਹਾਡਾ ਐਡਰੈਸ ਕਰ ਲੂੰਗਾ। ਜਿਹੜੀ ਗੱਲ ਡਾਕਟਰ ਸਾਹਿਬ ਨੇ ਕੀਤੀ ਆ, ਮੈਂ 100% ਉਹਦੀ ਪ੍ਰੋੜਤਾ ਕਰਦਾ। ਉਹ ਇੱਕ ਇੱਕ ਗੱਲ ਆ ਜਿਹੜੀ ਉਹਨਾਂ ਦੀ, ਜਿਹੜਾ ਡਾਕਟਰ ਸਾਹਿਬ ਦੇ ਏਰੀਏ 'ਚ ਪੈਂਦਾ ਸਾਡਾ ਉਹ ਪਿੰਡ ਆ ਪਾਇਲ ਹਲਕਾ ਦਰਾਹਾ, ਉੱਥੇ ਦੇ ਦਵਰਜੀਤ ਸਾਹਿਬ ਬੈਠੇ ਆ ਡਾਕਟਰ ਸਾਹਿਬ ਦੇ ਹਲਕੇ ਦੇ, ਇੱਧਰ ਪ੍ਰਧਾਨ ਜੀ ਬੈਠੇ ਅਤੇ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਸਾਡੇ ਹੈ ਹੀ ਹੈ, ਉਹਨਾਂ ਨੂੰ ਤਾਂ ਸਾਰੇ ਯਾਦਵਿੰਦਰ ਜੀ ਨੂੰ। ਹੁਣ ਉੱਥੇ ਸਾਰਿਆਂ ਨੇ ਮਿਲ ਕੇ, ਕਿਉਂਕਿ ਮੁੱਖ ਮੰਤਰੀ ਰਹੇ ਨੇ ਉੱਥੇ ਦੇ, ਅਤੇ ਉਹ ਮੁੱਖ ਮੰਤਰੀ ਆਪਣੀ ਜਾਨ ਦੇ ਕੇ ਸ਼ਹੀਦ ਹੋ ਗਏ ਸਰਦਾਰ ਬੇਅੰਤ ਸਿੰਘ ਜੀ, ਅਤੇ ਡਾਕਟਰ ਸਾਹਿਬ ਉਹਨਾਂ ਨੇ ਉਦੋਂ ਉੱਥੇ MLA ਸਾਹਿਬ ਲੱਖਾ ਜੀ ਨੇ ਜਿਹੜੇ ਸੀ, ਅਤੇ ਸਾਰਿਆਂ ਨੇ ਇਲਾਕੇ ਨੇ ਸੋਚ ਕੇ ਵੀ ਇਹ ਜਿਹੜਾ ਉਰੇ ਇੱਕ ਇਹਨਾਂ ਦੇ ਹੋਸਪਿਟਲ ਬਣਾ ਦਈਏ, ਕਿਉਂਕਿ ਉਹ GT ਰੋਡ ਆ ਜਿਹੜਾ ਆਪਣਾ ਨੈਸ਼ਨਲ ਹਾਈਵੇ ਜਾਂਦਾ ਏ, ਉਹਦੇ ਉੱਤੇ ਵੀ ਇੱਕ ਤਾਂ ਡਾਕਟਰ ਸਾਹਿਬ ਤੁਸੀਂ ਸੋਚਿਆ ਵੀ ਟਰੋਮਾ ਸੈਂਟਰ ਬਣ ਜੂ, ਕਿਉਂਕਿ ਅਸੀਂ ਟਰੋਮਾ ਸੈਂਟਰ ਬਈ ਇੱਥੇ ਇੱਕਦਮ ਹੈੱਡ ਇੰਜਰੀਆਂ ਹੁੰਦੀਆਂ, ਇੱਕਦਮ GT ਰੋਡ 'ਤੇ ਕੋਈ ਵੱਡਾ ਹੋਸਪਿਟਲ ਨਹੀਂ, ਇਹ ਬਿਲਕੁਲ ਦਰਾਹੇ GT ਰੋਡ 'ਤੇ ਹੋਸਪਿਟਲ ਜਗ੍ਹਾ ਦਿੱਤੀ ਕਮੇਟੀ ਨੇ ਦਿੱਤੀ। ਹਾਂ ਬਿਲਕੁਲ, ਉਹ ਦੇ ਕੇ ਉੱਥੇ ਐਡਾ ਬੜਾ ਮੈਨੂੰ ਲੱਗਦਾ 5 ਕਰੋੜ 7 ਕਰੋੜ 8 ਕਰੋੜ ਰੁਪਇਆ 8 ਕਰੋੜ ਰੁਪਇਆ ਉਹਦੇ ਲੱਗ ਚੁੱਕਿਆ ਹੈ, ਉਹ ਤਿਆਰ ਆ। ਕਿੰਨੇ ਐਕਸੀਡੈਂਟ ਹੁੰਦੇ ਆ, ਇੰਨੀ ਜਾਨ ਨਹੀਂ ਗਈ, ਉਹ ਬਿਲਡਿੰਗ ਬਣਾ ਤੀ, ਬਿਲਡਿੰਗ ਬਣਾ ਕੇ ਅਸੀਂ ਤਾਂ ਸਿਰਫ ਤੁਹਾਨੂੰ ਮੈਂ ਪਹਿਲਾਂ ਵੀ ਕਹਿਣਾ ਵੀ ਤਿਆਰ ਤਾਂ ਅਸੀਂ ਸਭ ਕੁਛ ਕਰ ਗਏ, ਤੁਸੀਂ ਤਾਂ ਸਿਰਫ ਲੈਚੀਆਂ ਅਤੇ ਮਿਸ਼ਰੀ ਖਾਣੀਆਂ ਰਿਬਨ ਕੱਟ ਕੇ, ਹੋਰ ਕੁਛ ਨਹੀਂ ਕਰਨ ਵਾਲਾ, ਤੁਸੀਂ ਉਹ ਵੀ ਨਹੀਂ ਕਰ ਰਹੇ। ਦੇਖ ਲਿਓ ਜਾ ਕੇ, ਆ ਚਲੇ ਜਾਓ ਤੁਸੀਂ, ਕਰ ਲਓ ਦਰਾਹੇ ਵੀ ਉਹ 'ਚ ਕੀ ਕਮੀ ਆ। ਇੰਨੀ ਵੀ ਜਾਨ ਨਹੀਂ ਗੀ ਵੀ 4 ਬੰਦੇ ਰੱਖ ਲਈਏ ਭਾਈ, ਭਰਤੀ ਕਰ ਲਈਏ। ਅਤੇ ਅੱਜ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀ ਹੈ, ਇਹਦਾ ਵੀ ਅਸੀਂ ਜਵਾਬ ਮੰਗਦੇ ਹਾਂ। ਤੁਸੀਂ ਪਹਿਲਾਂ ਇਹ ਗੱਲ ਕਹੀ ਵੀ ਕਿਤੇ ਵੀ ਜਿੱਥੋਂ ਅਸੀਂ ਡਾਕਟਰ ਲਏ ਨੇ, ਚਾਹੇ ਉਹ ਛੋਟੇ ਹੋਸਪਿਟਲ ਹੋਣ ਚਾਹੇ ਡਿਸਪੈਂਸਰੀ ਹੋਣ, ਉੱਥੇ ਕੋਈ ਫੁੱਟਫਾਲ ਹੈ ਹੀ ਨਹੀਂ, ਉੱਥੇ ਬੰਦੇ ਆਉਂਦੇ ਹੀ ਨਹੀਂ ਗੇ ਕੋਈ ਉੱਥੇ ਜਿਹੜੇ ਆ ਇਲਾਜ ਕਰਾਉਣ, ਤਾਂ ਅਸੀਂ ਉੱਥੋਂ ਚੱਕ ਲਏ ਡਾਕਟਰ। ਅਤੇ ਹੁਣ ਫਿਰ ਫੈਸਲਾ ਬਦਲਿਆ ਕਿਉਂ? ਅੱਜ ਦੱਸਿਆ ਮੈਂ ਕਿਵੇਂ ਨੇ ਵੀ ਹੁਣ ਅਸੀਂ ਮਹੱਲਾ ਕਲੀਨਿਕ ਤੋਂ ਅਲੱਗ ਅਸੀਂ ਭਰਤੀ ਕਰਕੇ ਦੁਬਾਰਾ ਉੱਥੇ ਡਾਕਟਰ ਭੇਜ ਰਹੇ ਹਾਂ, ਬਾਕੀ ਸਟਾਫ ਭੇਜ ਰਹੇ ਹਾਂ। ਇਹ ਮੀਟਿੰਗ 'ਚ ਸਰਕਾਰ ਦੇ ਵੱਲੋਂ ਅੱਜ ਇਹ ਜਵਾਬ ਆਇਆ। ਅਤੇ ਜੇ ਇਹਦਾ ਮਤਲਬ ਜਿਹੜਾ ਤੁਸੀਂ 15-16-17 ਮਹੀਨੇ ਤੁਹਾਨੂੰ ਹੋ ਗਏ
ਜਿਹੜੇ ਉੱਥੇ ਮੌਤਾਂ ਹੋ ਗਈਆਂ, ਜਿਹੜੀ ਕਿਸੇ ਦੀ ਕਿਸੇ ਨੇ ਡਿਲੀਵਰੀ ਹੋਣੀ ਸੀ ਕਿਸੇ ਦੀ, ਉਹ ਉਹਦਾ ਉਹਨੂੰ ਕਿੰਨਾ ਖਰਚ ਕਰਕੇ ਪ੍ਰਾਈਵੇਟ ਜਾਣਾ ਪਿਆ ਜਾਂ ਕਿਤੇ ਹੋਰ ਜਾਣਾ ਪਿਆ ਜਾਂ ਹੋਰ ਬਿਮਾਰ ਹੋ ਗਿਆ, ਉਹਦੀ ਡੈਥ ਹੋ ਗਈ, ਉਹਦਾ ਜ਼ਿੰਮੇਵਾਰ ਕੌਣ ਆ ਵੀ? ਜਿਹੜੇ ਜਿੰਨੇ ਇਹ ਤੁਸੀਂ ਬੰਦ ਕੀਤੇ ਸੀ ਡਾਕਟਰ, ਇਸ ਦੀ ਜ਼ਿੰਮੇਵਾਰੀ ਵੀ ਤਾਂ ਕਿਤੇ ਫਿਕਸ ਹੋਊਗੀ ਨਾ। ਸਿਰਫ ਟੀ ਵੀ 'ਤੇ ਇਸ਼ਤਿਹਾਰਾਂ 'ਤੇ ਜ਼ੋਰ ਆ, ਦਿਓ, ਕਰੋ ਯੋਗਾ, ਹੋ ਪੁੱਠੇ ਸਿੱਧੇ, ਸਾਨੂੰ ਕੋਈ ਇਸ ਇਤਰਾਜ਼ ਨਹੀਂ। ਜਿਵੇਂ ਡਾਕਟਰ ਸਾਹਿਬ ਨੇ ਕਿਹਾ ਸਰਕਾਰ ਆ, ਮੈਂਡੇਟ ਆ, 750 ਕਰੋੜ ਤੁਸੀਂ ਰੱਖਿਆ, ਉਹ ਕਿਤੇ ਤਾਂ ਲਾਉਣਾ ਫੂਕਣਾ ਹੈਗਾ ਹੀ ਆ ਨਾ। ਉਹ ਤਾਂ ਤੁਸੀਂ ਲਾਈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਲੋਕਾਂ ਨੇ ਬਣਾਇਆ ਤੁਹਾਨੂੰ। ਪਰ ਜਿਹੜੇ ਪੁੱਠੇ ਕੰਮ ਕਰਨ ਲੱਗੇ ਉਹ ਤਾਂ ਸਿੱਧੇ ਕਰ ਲਓ। ਇੱਕ ਬੰਦਾ ਨਹੀਂ ਲੈ, ਦੱਸੋ ਆਹ ਸਾਰਾ ਐਡਾ ਬੜਾ ਜ਼ਿਲ੍ਹਾ ਹੈ, ਐਡਾ ਬੜਾ ਜ਼ਿਲ੍ਹਾ ਹੈ, ਕਿਸੇ ਨੂੰ ਇੱਕ MLA ਨੂੰ ਵੀ ਕੋਈ ਅਹੁਦਾ ਦਿੱਤਾ? ਸਭ ਤੋਂ ਵੱਡਾ ਜ਼ਿਲ੍ਹਾ, ਸਭ ਤੋਂ ਵੱਡ ਦੇ MLA 14 ਦੇ 14 ਜਿੱਤ ਕੇ ਗਏ ਹੋਏ ਨੇ, 13 ਇੱਕ ਚਲੋ ਅਕਾਲੀ ਦਲ ਤੋਂ। ਇਸ ਕਰਕੇ ਉਹ 'ਚ ਵੀ ਇਸ ਜ਼ਿਲ੍ਹੇ ਨੂੰ ਬਿਲਕੁਲ ਮਤਲਬ ਇਗਨੋਰ ਕੀਤਾ ਹੋਇਆ। ਦੂਜੇ ਪਾਸੇ ਇੱਕ ਗੱਲ ਮੈਂ ਡਾਕਟਰ ਸਾਹਿਬ ਨੂੰ ਵੀ, ਅਸੀਂ ਵੀ ਦੋਨਾਂ ਨੇ ਇਹ ਪ੍ਰੋਗਰਾਮ ਬਣਾਇਆ, ਸ਼ਾਇਦ ਅੱਜ ਹੀ ਅਸੀਂ ਕਿਤੇ ਜਿੱਥੇ ਵੀ ਰੇਤਾ ਦੀ ਖਾਡਾ, ਮੈਂ ਬਿਲਕੁਲ ਇਲੀਗਲ ਦੀ ਗੱਲ ਨਹੀਂ ਕਰ ਰਿਹਾ, ਮੈਂ ਕਹਿੰਦਾ ਉਹ ਖੱਡਾ ਰੇਤੇ ਦੀਆਂ ਲੀਗਲ ਚੱਲ ਰਹੀਆਂ। ਪਰ ਅੱਜ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਪ੍ਰਧਾਨ ਮੰਤਰੀ ਸੜਕ ਯੋਜਨਾ ਦੀ, ਆ ਲਿਸਟ ਲੈ ਲਿਓ ਸਾਤੋਂ, ਉਹ ਸੜਕਾਂ ਅੱਜ ਉਹਨਾਂ ਦੇ ਐਕਸੀਅਨ, ਅਤੇ ਪਿਛਲੀ ਮੀਟਿੰਗ ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਉਹ ਜੀ ਨਹੀਂ ਜੀ, ਉਹ ਜੀ ਐਂ ਜੀ ਲੇਟ ਹੋ ਗਈਆਂ, ਪਵਾਈਆਂ ਅਸੀਂ ਸਾਈਨ ਅਸੀਂ ਕਰਕੇ ਗਏ ਹੋਏ ਹਾਂ, ਪੈਸੇ ਆਏ ਪਏ ਆ, ਅਤੇ ਕੰਮ ਕਿਉਂ ਨਹੀਂ ਚੱਲਿਆ? ਕਿਉਂ ਨਹੀਂ ਚੱਲਿਆ? ਕਿਉਂਕਿ ਰੇਤੇ 'ਤੇ ਕੋਈ ਪਾਲਿਸੀ ਨਹੀਂ। ਅਤੇ ਜਿਹੜਾ ਰੇਤਾ ਕਹਿੰਦੇ ਆ 5 ਰੁਪਏ, ਅੱਜ ਤੁਸੀਂ ਮੇਰੇ ਨਾਲ ਚੱਲੋ ਸਾਰੇ, ਹੁਣ ਜੇ ਤੁਹਾਨੂੰ ਉਹ ਰੇਤਾ 26 ਰੁਪਏ ਜਾਂ 28 ਰੁਪਏ ਨਾ ਪਏ, ਮੈਨੂੰ ਕੱਢ ਲਿਓ। ਉਹ ਜਿਹੜੀ 3 ਤੋਂ 4 ਹਜ਼ਾਰ ਜਾਂ 5 ਹਜ਼ਾਰ, ਉਹ ਤਾਂ ਲੇਬਰ ਹੀ ਲੈ ਲੈਂਦੀ ਆ। ਆ ਮੇਰੇ ਕੋਲ ਆ ਸਾਰੇ ਅੰਕੜੇ ਆ, ਜਿੱਦਣ ਮੈਂ ਜਦ ਤੁਹਾਨੂੰ ਜਾਊਂਗਾ ਅੱਜ, ਮੈਂ ਸਾਰੇ ਤੁਹਾਡੇ ਮੂਹਰੇ ਰੱਖੂੰਗਾ ਵੀ ਕਿੰਨਾ ਕਿੰਨਾ ਖਰਚਾ ਹੈ ਜਿਹੜਾ ਉਹ ਅੱਜ ਕਿੰਨੇ ਹਿਸਾਬ ਦੇ ਨਾਲ, ਜਿਹੜਾ ਇੱਕ ਟਰਾਲੀ ਆ ਜਿਹੜੀ ਉਹ ਪੈ ਰਹੀ ਆ। ਗੱਲਾਂ ਹਵਾ 'ਚ ਮਾਰੀ ਜਾਂਦੇ ਆ, ਕੋਈ ਗੱਲ ਪਤਾ ਨਹੀਂ, ਕੋਈ ਸਿਰ ਫੜ ਲੈਂਦੇ, ਕਿਸੇ ਦਾ ਪੈਰ ਫੜ ਲੈਂਦੇ ਆ, ਉਹਦੀ ਗੱਲ ਜਾ ਕੇ ਉੱਥੇ ਲਾਈਵ ਹੋ ਕੇ ਮੈਂ ਤੁਹਾਨੂੰ ਸੁਣਾਊਂ। ਬਾਕੀ ਤੁਸੀਂ ਰੋਜ਼ ਪੋਲੀਟੀਕਲ ਗੱਲ ਜਿਹੜੀ ਕਰਨ ਵਾਲੀ ਆ, ਉਹ ਤਾਂ ਇਹ ਆ ਜੋ ਹਾਲ MLA ਦਾ ਹੋਇਆ ਉਹ ਤੁਸੀਂ ਸ਼ਰੇਆਮ ਨੰਗਾ ਨਾਚ ਆ ਜੋ ਦੇਖ ਹੀ ਰਹੇ, ਜੋ ਕੁਛ ਹੋਇਆ ਆਪਣੇ ਜ਼ਿਲ੍ਹੇ ਦੇ ਵਿੱਚ, ਲੁਧਿਆਣੇ 'ਚ, ਉਹ ਹੁਣ ਇੱਦੋਂ ਉੱਤੇ ਗੱਲ ਹੋ ਕੀ ਸਕਦੀ ਆ। ਇਹ ਆ ਬਦਲਾਅ। ਮੈਂ ਤਾਂ ਇਹੀ, ਸਭ ਤੋਂ ਪਹਿਲਾਂ ਅਸੀਂ ਸਾਰਿਆਂ ਨੇ ਇਹ ਮੁੱਦਾ ਹੀ ਇਹ ਰੱਖਿਆ ਵੀ ਭਾਈ ਜਿਹੜੇ ਤੁਸੀਂ 50 ਹਜ਼ਾਰ ਤੋਂ ਕਾਰਡ ਉੱਤੇ ਕੱਟਤੇ ਜ਼ਿਲ੍ਹੇ ਦੇ, ਉਹਦੇ ਅਸੀਂ ਬੜਾ ਵੱਡਾ ਪ੍ਰੋਗਰਾਮ ਅਸੀਂ ਬਣਾ ਰਹੇ ਹਾਂ, ਇਸ ਗੱਲ ਲਈ ਅਸੀਂ ਸੜਕਾਂ 'ਤੇ ਉਤਰਾਂਗੇ, ਪਰ ਉਹ ਤੁਹਾਨੂੰ ਇੱਕ ਅੱਧੇ ਦਿਨ 'ਚ ਅਸੀਂ ਉਹਦੇ ਪ੍ਰੋਗਰਾਮ ਬਾਰੇ ਦੇਵਾਂਗੇ। ਅਸੀਂ ਗਰੀਬਾਂ ਨੂੰ ਕਿਤੇ ਅਸੀਂ ਭੁੱਖੇ ਮਰਨ ਦੇ ਦਾਂਗੇ? ਬਿਲਕੁਲ ਨਹੀਂ ਇਹੋ, ਪਰ ਉਹਦਾ ਪ੍ਰੋਗਰਾਮ ਅਸੀਂ 1-2 ਦਿਨ 'ਚ ਸਾਰਿਆਂ ਨਾਲ ਦੇਵਾਂਗੇ ਤੁਹਾਡੇ ਮੂਹਰੇ। ਚਲੋ ਛੱਡੋ ਯਾਰ, ਚਿੱਟੇ ਵਾਲੇ ਦੀ ਗੱਲ ਦਾ ਮੈਂ ਕੀ ਜਵਾਬ ਦੇਵਾਂ? ਘਬਰਾਹਟ 'ਚ ਨੇ, ਡਰੇ ਹੋਏ ਨੇ, ਕਿਉਂਕਿ ਵਾਅਦੇ ਐਡੇ ਕੀਤੇ ਸੀ। ਉਹ 1000 ਰੁਪਈਆ ਹੈ ਜੀ, ਉਹ ਦੂਜਾ ਹਰੇਕ ਨੂੰ ਜਿਹੜਾ ਨੌਕਰੀਆਂ ਦੇਣਾ, ਹਰੇਕ ਨੂੰ ਜੇ ਮਤਲਬ ਅੱਜ ਆ ਹੁਣ ਮੈਂ ਬੈਠਿਆ, ਸਾਰੇ ਇਹਨਾਂ ਨੂੰ ਪੁੱਛ ਲਿਓ, ਆਪਣੇ ਵੇਲੇ ਸ਼ਗਨ ਸਕੀਮ ਕਿੰਨੀ ਸੀ ਬਈ? 52 ਅਤੇ ਇੱਕ ਸ਼ਗਨ ਸਕੀਮ ਆਈ ਹੋਵੇ ਜੇ ਅੱਜ 15 ਮਹੀਨੇ ਤੋਂ ਉੱਤੇ ਹੋ ਗਏ, ਲੱਭ ਲਓ ਇੱਕ ਸ਼ਗਨ ਸਕੀਮ ਕਿਸੇ ਧੀ ਸਾਡੀ ਦੇ, ਭੈਣ ਦੇ ਸਾਡੇ ਵਿਆਹ 'ਤੇ ਜਿਹੜੀ 51 ਹਜ਼ਾਰ ਸਾਡੀ ਸਰਕਾਰ ਵੇਲੇ ਉਹਦੇ ਘਰ ਚੈੱਕ ਆਉਂਦਾ ਸੀਗਾ, ਇੱਕ ਦੇ ਵੀ ਕਿਸੇ ਦੇ 51 ਹਜ਼ਾਰ ਆਇਆ ਹੋਵੇ ਤਾਂ ਮੈਂ ਜਵਾਬ ਦੇ। ਅਤੇ ਦੂਜੀ ਪੈਨਸ਼ਨ ਕਿੰਨੀ ਕਹੀ ਸੀ ਜੀ? 2500 2500 ਕਰ ਦਾਂਗੇ।
एक दस दो भी 2500 पेंशन किहदी हुई, अज जवाब क्यों नहीं मंगदे ना, तो दसो पेंशन 2500 किहदी हुई। सवा साल तो निंघी गया, तो उत्ते निंघ गया बुढ़ापा पेंशन। इसे तरीके नाल, इसे तरीके नाल शगन स्कीम की मैं गल की है, इसे तरीके नाल विधवा पेंशन सारिया दसो हजार रुपया, तो हजार रुपया तो चलो होर सुन लो। अज बैठे ने साडे चेयरमैन साहब बैठे आ, जिहड़िया ने सवाल किया बिजली वालिया नूं भी भाई तुसीं कहिंदे सी बिजली ते अज अग लगी जांदी आ, बाहर मौसम कट भी उस वेले लाउने हो जो असी लोकां ने सौना हुंदा, उस वेले जान के तड़फाउंदे आ गरीब। दूजी एक होर सुन लो डॉक्टर साहब, एक मिनट डॉक्टर साहब, जिहड़ा मीट इन्हां ने कहा सी ना भी आ असी 300 यूनिट फ्री करते, आ हुण पुछ लो जाके आ मौसम च अद्धियां तों वध दे जिहड़ियां नूं उहनां नूं फ्री होया सी, अद्धियां तों वध दे बिल आ गए, अद्धियां तों वध दे दुबारा बिल आ गए। ਕਿੱਥੋਂ ਲਿਆਉਣ ਵਿਚਾਰੀਆਂ ਬਜ਼ੁਰਗ, ਕਿੱਥੋਂ ਲਿਆਉਣ ਜਿਹੜੀਆਂ ਵਿਚਾਰੀਆਂ ਪਿੰਡਾਂ 'ਚ ਅਨਪੜ੍ਹ ਵਿਚਾਰੀ ਲੇਡੀਜ਼ ਗਰੀਬ ਔਰਤਾਂ, ਉਹ ਕਿੱਥੋਂ ਲਿਆ ਕੇ ਇਹਨਾਂ ਨੂੰ ਆਪਣੇ ਬੁਢਾਪੇ ਦੇ ਸਰਟੀਫਿਕੇਟ ਦੇਣ, ਕਿਹੜੇ ਸਕੂਲ ਦੇ ਦੇਣ, ਕੋਈ ਪਾਕਿਸਤਾਨ ਤੋਂ ਆਇਆ ਵਿਚਾਰਾ ਉਹ ਜੜ ਕੇ ਇਹਨਾਂ ਨੂੰ ਬਜ਼ੁਰਗਾਂ ਨੂੰ, ਉਹਨਾਂ ਨੂੰ ਮਖੌਲਾਂ ਕਰਨੀਆਂ ਸੁੱਝਦੀਆਂ ਇਹਨਾਂ ਨੂੰ, ਇਹ ਕਹਿੰਦੇ ਆਮ ਆਦਮੀ ਆਮ ਆਦਮੀ। ਇਸ ਕਰਕੇ ਬਹੁਤ ਬੁਰਾ ਹਾਲ ਆ, ਤੁਸੀਂ ਦੇਖਿਓ ਸੀ ਆਉਣ ਵਾਲੇ ਦਿਨਾਂ 'ਚ ਬਣਦਾ ਕੀ ਆ। ਨਹੀਂ ਮੈਂ ਪਰਸਨਲ ਕਿਸੇ 'ਤੇ ਨਹੀਂ, ਮੈਂ ਕਦੇ ਸਿਆਸਤ ਨਹੀਂ ਕੀਤੀ ਮੇਰੇ ਭਰਾ, ਪਰ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਜਿਹੜੀ ਗੱਲ ਮੈਂ ਤੁਹਾਡੇ ਨਾਲ 100% ਸਹਿਮਤ ਹਾਂ, ਲੋਕ ਹਾਹਾਕਾਰ ਮੱਚਿਆ ਹੋਇਆ, ਬਹੁਤ ਬੁਰਾ ਹਾਲ ਆ। ਹੋਰ ਤੁਸੀਂ ਕੀ ਗੱਲ ਕਰੋਗੇ ਉਸ ਹਲਕੇ ਦੀ ਜਿਹੜਾ ਸਭ ਤੋਂ ਵੱਡੀ ਡਿਮਾਂਡ ਸੀ, ਉਹਦੇ ਉੱਤੇ ਵੀ ਆਵਾਂਗੇ। ਆਪਣੀ ਆਪਣੀ ਸਭ ਤੋਂ ਵੱਡੀ ਡਾਕਟਰ ਸਾਹਿਬ ਡਿਮਾਂਡ ਸੀ ਆਪਣੀ ਲੁਧਿਆਣਾ ਇੰਡਸਟਰੀ ਦੀ ਅਤੇ ਤੁਹਾਡੇ ਗੋਬਿੰਦਗੜ੍ਹ ਇੰਡਸਟਰੀ ਦੀ, ਤੁਹਾਡੇ ਖੰਨਾ ਇੰਡਸਟਰੀ ਦੀ, ਵੀ ਸਾਨੂੰ ਉਰੇ ਸਭ ਤੋਂ ਵਧੀਆ ਐਗਜੀਬਿਸ਼ਨ ਸੈਂਟਰ ਚਾਹੀਦਾ। ਆਪਾਂ ਸਾਰਿਆਂ ਨੇ ਤੁਹਾਡੇ ਹੁੰਦੇ, ਤੁਸੀਂ ਲੋਕਲ ਬਾਡੀ ਨਾਲ ਸੀ ਭਗਵੰਤ ਇਹਨਾਂ ਦੇ ਨਵਜੋਤ ਸਿੱਧੂ ਦੇ, ਕੈਪਟਨ ਅਮਰਿੰਦਰ ਸਿੰਘ ਜੀ ਤੋਂ ਅਸੀਂ ਸਾਰੇ ਉੱਥੇ ਦੇ MLA ਸੰਜੇ ਜੀ, ਜਿਹੜੇ ਕਿ ਸਾਰੀ ਜਿੱਦਣ ਦਾ ਦੇਸ਼ ਆਜ਼ਾਦ ਹੋਇਆ ਉੱਦਣ ਤੋਂ ਡਿਮਾਂਡ ਸ਼ੁਰੂ ਹੋ ਗਈ ਸੀ ਐਗਜੀਬਿਸ਼ਨ ਸੈਂਟਰ ਦੀ, ਵੀ ਆਪਣੀਆਂ ਚੀਜ਼ਾਂ ਇੰਡਸਟਰੀ ਵਾਲੇ ਦਿਖਾ ਤਾਂ ਸਕਣ, ਉੱਥੋਂ ਕੋਈ ਬਾਇਰ ਚਾਈਨਾ ਤੋਂ ਆਉਂਦਾ, ਕੋਈ ਕਿਸੇ ਵੀ ਦੇਸ਼ 'ਚੋਂ ਆਉਂਦਾ, ਦਿੱਲੀ 'ਚੋਂ ਆਉਂਦਾ, ਉੱਥੇ ਦੇਖਣ ਆ ਕੇ ਉਹਨਾਂ ਦੀ ਐਗਜੀਬਿਸ਼ਨ ਲੱਗਣ। ਮਾਂ ਦੇ ਸ਼ੇਰਾਂ ਨੇ ਆਉਂਦੇ ਹੀ ਉਹ ਐਗਜੀਬਿਸ਼ਨ ਸੈਂਟਰ ਆ ਜਿਹੜਾ ਕੈਂਸਲ ਕਰਤਾ। ਜਿੰਨੇ